हाँ जी अस्सलाम वालेकुम जी। हाँ जी इतने आए थे एक दोस्त को जी लुकमान साहब ने तो वो व्यस्त तो देख सकते तुसी कोई तुहाडे सामने देखो भैंस हो रहा है। हाँ जी की लुकमान भाई जी जी हाँ जी ये भैंस माशा कितनी देर हुई है इनू ਇਹਨੂੰ ਸ਼ਾਹ ਜੀ ਸਾਲ ਹੋ ਗਿਆ ਸੀ। अच्छा ते दुध कितना टाइम दे रही है अज तक ਇਹ ਦੇ ਰਹੀ ਹੈ ਜੀ 4 ਕਿਲੋ ਹੈ ਇੱਕ ਤਾਂ। अच्छा अच्छा किनिया बजे तुहाडियां असल दुध दे लै रहा है ये सुइयां ਸਾਡੀਆਂ ਜੀ ਮੱਝਾਂ 4 ਦੇ ਰਹੀਆਂ। दुध कितना होया टोटल किलो ਇਹ ਜੀ 10 ਕਿਲੋ ਹੋ ਜਾਂਦਾ। सुबह 10 किलो ਹਾਂਜੀ ਤੁਹਾਡੇ ਦਾ ਨਾ ਸਵੇਰ ਸ਼ਾਮ ਕਿਸ ਟਾਈਮ ਤੋਂ ਹੁੰਦੀ ਰੱਖਿਆ ਪਰਰਾ ਟਾਈਮ ਇੱਕ ਤੋਂ ਇਹ ਜੀ ਟਾਈਮ ਤੁਹਾਡੇ ਕੋਲ ਹੀ ਹੈ, ਦੇਖ ਲਓ ਕੀ ਟਾਈਮ ਸਾਡਾ ਕੀ ਹੋਇਆ। 4-5 ਵਿੱਚ ਹੁੰਦੀ ਹੋ ਹਾਂਜੀ ਜਾਣੇ ਹਾਂਜੀ ਇਹਨਾਂ ਦਾ ਚਾਰਾ ਸ਼ਾ ਕੀ ਰੱਖਿਆ ਇਹਨਾਂ ਦਾ ਚਾਰਾ ਜੀ ਟਰਾਲੀ ਜੇ ਤੂੜੀ ਏ ਅੱਛਾ ਪੱਠਾ ਹਰਾ ਏ ਅੱਛਾ ਉਸ ਤਰ੍ਹਾਂ ਵੈਨ ਉੱਤੇ ਪਾਉਂਦੇ ਕਿ ਖਰਚਾ ਵੀ ਉਹਨਾਂ ਨੇ ਜ਼ਰੂਰੀ ਹੈ ਨਾਲ ਵੰਡਾ ਪਾਈਦਾ। ਵੰਡਾ ਕੀ ਪਾਉਂਦੇ ਅੱਜ ਕੱਲ ਇਹਨੂੰ ਜੀ ਚੌਕਰ ਪਾਈਦਾ। ਚੋਕਰ ਖਾਲਸਾ ਵੀ ਸਭ ਹਾਂਜੀ ਕੁਝ ਹਰ ਸ਼ੈ ਪਾਈ। ਠੀਕ ਠਾਕ ਤੇ ਸਰਦੀ ਤੋਂ ਮਸਾਲਾ ਮਸੂਲਾ ਦੇਈਦਾ। ਮਸਾਲਾ 8 ਦਿਨੀਆਂ ਰੋਜ਼ਾਨਾ ਦੇ ਦਿਓ 8 ਦਿਨੀ ਠੀਕ ਇਹ ਤਾਂ ਹਾਂ ਮਤਲਬ ਕਿੰਨੀ ਦੇਰ ਬਾਅਦ ਇਹਨਾਂ ਅੰਦਰ ਕਰ ਦੇਣ ਕਿਉਂ ਅੱਜ ਕੱਲ ਦਸੰਬਰ ਸਰਦੀ ਬੜੀ ਹੈ ਸ਼ਾਮ ਦੀ ਅਜ਼ਾਨ ਤੋਂ ਬਾਅਦ ਇਹਨਾਂ ਨੂੰ ਅੰਦਰ ਕਰ ਦਿੰਦੇ। ਤੇ ਸਵੇਰ ਕਿਸ ਟਾਈਮ ਬਾਹਰ ਵੀ ਕੱਢ ਦਿਓ ਇਹਨਾਂ ਨੂੰ ਜੀ 5 ਵਜੇ ਕੱਢੀ ਦਾ ਸੁਬਾਹ। ਅੱਛਾ ਇਹ ਬਾਹਰ ਖੁੱਲੀ ਤੇ ਪੱਕੀ ਹੈ ਅੰਦਰ ਵੀ ਖੁੱਲੀ ਤੇ ਉੱਤੇ ਵੀ ਤੁਸੀਂ ਚਾਹ ਇਹਦੇ ਉਹਦੇ ਨਾਲ ਤੇ ਵੀ ਚਾਰਾ ਪਾਇਆ ਹੈ। ਰਾਤ ਚਾਰ ਖਾਂਦੇ ਨਹੀਂ ਸਰ ਹਾਂਜੀ ਠੀਕ ਠੀਕ ਆ ਸਾਰੀ ਵੀ ਖਾਂਦੇ ਨਹੀਂ ਨੇ ਸਾਰੀ ਰਾਤ ਖਾਣੀਆਂ ਨਹੀਂ। ਠੀਕ ਤੇ ਕਿੰਨੀਆਂ ਭੈਂਸਾਂ ਮਾਸ਼ਾ ਤੁਹਾਡੇ ਕੋਲ ਇਸ ਟਾਈਮ ਇਸ ਟਾਈਮ ਜੀ ਸਾਡੇ ਕੋਲ 10 ਡੰਗਰ ਨੇ। ਤੇ ਆ ਪਿੱਛੇ ਤੁਹਾਡੇ ਵੇ ਆ ਛੋਟੀ ਜਿਹੀ ਭੈਂਸ ਜੀ ਇਹ ਕਿਹੜੀ ਨਸਲ ਦੀ ਆ ਜੇ ਪਿੱਛੇ ਤੁਹਾਡੇ ਗਾਲੀ ਕਰਦੀ ਪਈ ਹੁਣ ਇਹ ਦੇਖੀਏ ਆ ਨੀਲੀ ਜੀ ਆ ਮੈਂ ਚੋਰ ਆ। ਇਹ ਨੀਲੀ ਚੁਣ ਰਿਹਾ ਆ ਵੇਖੋ ਜੀ ਆ ਦੋਸਤੋ ਇਹ ਸਾਰੇ ਮੱਥਾ ਚਿੱਟਾ ਅੱਖਾਂ ਵੇਖੋ ਚਿੱਟੀਆਂ ਇਹ ਨੀਲੀ ਰਾਵੀ ਦੀ ਭੈਂਸ ਹੈ ਜੀ ਇਹ ਜਿਹੜਾ ਬੱਚਾ ਚੋਰ ਹੈ ਇਹਨਾਂ ਨੂੰ ਕਮਾਨ ਸਾਹਿਬ ਉਹ ਕਹਿ ਰਿਹਾ ਜੀ ਬੱਚੇ ਨੂੰ ਚੋਣ ਲਿਆ ਮੈਂ ਇਹ ਨੀਲੀ ਰਾਵੀ ਦੀ ਮੈਂ ਜੀ ਇਹ ਮੱਥਾ ਨਿਸ਼ਾਨੀ ਦੀ ਮੱਥਾ ਚਿੱਟਾ ਅੱਖਾਂ ਇਹ ਬਿੱਲੀਆਂ ਹੀ ਵੇ ਚਿੱਟੀਆਂ ਚਿੱਟੀਆਂ ਸਵੇਰ ਦੋਵੇਂ ਅੱਖਾਂ ਨੇ ਦੂਜੀਆਂ ਪਿੱਛੇ ਮੱਝ ਦੀ ਫੇਰ ਕੋਈ ਨਹੀਂ ਹੋਣੀ ਤੇ 3-4 ਮੱਝਾਂ ਨੇ ਤੇ ਇਹ ਥੱਲਾ ਪੱਕਾ ਰੱਖਿਆ ਹਾਂਜੀ ਵੈਸੇ ਇਹਨਾਂ ਵਾਸਤੇ ਕੱਚਾ ਹੀ ਜਾਂ ਚੰਗੀ ਨਹੀਂ ਕੱਚਾ ਨਹੀਂ ਸਰਕਾਰ ਫਿਰ ਥੱਲੇ ਟਿਕੜ ਹੋ ਜਾਂਦਾ ਕੱਢ ਹੁੰਦਾ ਲੇਕਿਨ ਇਹਨਾਂ ਵਾਸਤੇ ਬਿਹਤਰ ਹੋ ਹੀ ਨਹੀਂ ਨਹੀਂ ਇਹ ਬੜਾ ਅੱਛਾ ਕੰਮ ਹੈ। ਮਿੱਟੀ ਵਾਲਾ ਸਕੂਨ ਨਾਲ ਡੰਗਰ ਪੈਂਦਾ ਜੇ ਹਾਂਜੀ ਤੇਰੀ ਗੱਲ ਸਹੀ ਹੈ ਇਹ ਚੀਜ਼ ਪੈਦਾ ਹੈ ਕਿ ਤੁਹਾਨੂੰ ਗੰਦਗੀ ਨਹੀਂ ਹੁੰਦੀ ਲੇਕਿਨ ਅਸਲ ਤੇ ਉਹੀ ਹੈ ਹਾਂਜੀ ਅਸਲ ਜਗ੍ਹਾ ਜਿਹੜੀ ਹੈ ਹੈ ਜੀ। ਉਹ ਜੇ ਬੰਦਾ ਸਕੂਨ ਨਾਲ ਬਹਿੰਦੇ ਨੇ ਡੰਗਰ ਮਾਸ਼ੀ ਜਿਹੜੇ ਹਾਂਜੀ ਤੇ ਇਹ ਕਿੰਨੇ ਸਾਲ ਤੁਸੀਂ ਕੰਮ ਕਰ ਰਹੇ ਹੋ ਮੈਨੂੰ ਜੀ ਆ ਤੀਜਾ ਸਾਲ ਚੱਲ ਪਿਆ। ਉਹ ਜਗ੍ਹਾ ਤੇ ਕੰਮ ਕਰਦੀ ਹੈ ਇਹਨਾਂ ਕੋ ਆਇਆ ਜਿਹਨਾਂ ਕੋ ਮਾਲਕਾਂ ਕੋਲ ਇਹਨਾਂ ਕੋਲ ਹੀ ਆਏ ਆ ਜੀ। ਮਾਲਕ ਵੀ ਸਹੀ ਨੇ ਤੁਹਾਡੇ ਕਿ ਨਹੀਂ ਮਾਲਕ ਵੀ ਠੀਕ ਨੇ ਜੀ। ਇਹ ਕੀ ਮਹੀਨੇ ਤੁਸੀਂ ਇਹਨਾਂ ਕੋਲ ਦਿੰਦੇ ਹੋ ਤਨਖਾਹ ਮੈਂ ਜੀ ਇਹਨਾਂ ਕੋਲ 20000 ਰੁਪਏ ਲੈ ਰਿਹਾ। ਇਹ ਤੰਗ ਤੂੰ ਨਹੀਂ ਕਰਦੇ ਨਹੀਂ ਜੀ ਇਹਦੀ ਗਾਈ ਗੋਜ ਵੀ ਕਰਦੇ ਕਿ ਨਹੀਂ ਕੋਈ ਸ਼ਹਿਰ ਨਹੀਂ ਜੀ ਨਹੀਂ ਕੋਈ ਅੱਛੇ ਸ਼ਹਿਰ। ਮਾਲਕ ਤੁਹਾਡੇ ਹਾਂਜੀ ਬਹੁਤ ਅੱਛੇ ਹੈ ਜੀ। ਚਲੋ ਜੀ ਠੀਕ ਠੀਕ ਹੋਰ ਜੀ ਹੋਰ ਕੋਈ ਤੁਸੀਂ ਸਮੇਂ ਤੇ ਮਾਲੂਮਾਤ ਮੱਝਾਂ ਬਾਰੇ ਸਾਨੂੰ ਆਏ ਤੁਹਾਡੇ ਕੋਲ ਤੋਹੇ ਦੇ ਹੀ ਜਾਂਦੇ ਹਾਂਜੀ ਹਾਂਜੀ ਅੱਛਾ ਪਿੱਛੇ ਜਾਨਵਰ ਵੀ ਆਏ ਨਾ ਕਿ ਨਹੀਂ ਛੋਟੇ ਛੋਟੇ ਹਾਂਜੀ ਹੈ ਨੇ ਜੀ। ਅੱਛਾ ਕਿੰਨੇ ਕੁ ਜੇ ਆਹ ਤੁਹਾਡੀਆਂ ਕਹਾਂ ਦੇਖੋ ਕਿੰਨੇ ਗੁਣੇ 4 5 ਇਹ ਛੋਟਾ ਬੱਚਾ ਕਿੰਨੇ ਮਹੀਨੇ ਦਾ ਆ ਛੋਟਾ ਹੋ ਗਿਆ ਹੁਣ ਕੋਈ 1.5 ਮਹੀਨੇ ਦਾ ਹੋ ਗਿਆ। ਆਇਆ ਛੋਟਾ ਬੱਚਾ ਹਾਂਜੀ ਅੱਛਾ ਇਹਦੀ ਉਮਰ 1.5 ਮਹੀਨੇ ਹਾਂਜੀ ਠੀਕ ਠੀਕ ਇਹ ਜੇ ਬੱਚੇ ਵੱਡੇ ਵੱਡੇ ਨਾਲ ਪਿੱਛੇ ਆ ਖੁੱਲੇ ਇਹ ਜੋ ਵੱਡੇ 3-4 ਇਹਨਾਂ ਉਮਰ ਹੋਣੀ ਜ਼ਿਆਦਾ 5-6 ਮਹੀਨੇ ਕਿ ਨਹੀਂ ਜਾਂ 7 ਸਾਲ ਇਹ ਸਾਲ ਦੇ ਹੋ ਗਏ। ਅੱਛਾ ਠੀਕ ਉਹ ਪਿੱਛੇ ਸਾਲ ਦੋ ਹੋ ਗਿਆ ਸੀ। ਉਹ ਦੋ ਪਿੱਛੇ ਬੱਚਾ ਵੱਡੇ ਵੱਡੇ ਹੋ ਰਿਹਾ ਦੋ ਇੱਧਰ ਇਹ ਕਿੰਨੇ ਦੀ ਉਮਰ ਉਹ ਹੈਗੀ ਪਰਲੀ ਜਿਹੜੀ ਉਹ 1.5 ਦੇ ਲਾਗੇ ਫੜਦੀ। ਇਹ ਜੀ 1.5 ਸਾਲ ਦੀ ਇਹਦੀ ਰਾਵੀ ਵਾਲੀ ਨਹੀਂ ਨਹੀਂ ਨੀਲੀ ਦੀ ਨਹੀਂ ਇਹ ਉੱਡੀ ਹੈ ਉੱਡੀ। ਇਹ ਨਾ ਜਿਹੜਾ ਹਾਂਜੀ। ਇਹ ਲਾਜ ਹਾਂਜੀ ਇਹ ਨੀਲੀ ਰਾਵੀ ਦੀ ਬੱਚੀ ਇਹ ਹੈ ਨੀਲੀ ਹੈ। ਬੱਚੀ ਠੀਕ ਇਹ ਸਾਰੀਆਂ ਕੱਟੀਆਂ ਨੇ ਕਿ ਕੱਟੇ ਨੇ ਇਹ ਜੀ 3 ਕੱਟੀਆਂ ਨੇ ਅੱਛਾ 2 ਕੱਟੇ ਆ। ਅੱਛਾ ਅੱਛਾ ਇੱਕ ਠੀਕ ਦਾ ਜਿਹਦੇ ਤੇ ਹੱਥ ਰੱਖਿਆ ਜੀ ਇੱਕ ਇਹ ਕੱਟਾ ਹੈ। ਜੀ ਜੀ ਹੋਰ ਹੋਰ ਤੁਹਾਡੇ ਮਗਰ ਕੱਟਾ ਨਿੱਕਾ ਇਹ ਜੇ ਛੋਟਾ ਛੋਟਾ। ਬਿਲਕੁਲ ਨਵਾਂ ਨਵਾਂ ਹਾਂਜੀ। ਅੱਲਾਹ ਤਾਂ ਠੀਕ ਇਹਨਾਂ ਨੂੰ ਗੁੜਸ਼ੋ ਦਿੰਦੇ ਹੋ ਕਿ ਜਾਂ ਨਹੀਂ ਕੋਈ ਜੀ ਚੀਜ਼ ਜੀ ਰੋਜ਼ਾਨਾ ਗੁੜ ਦਿੰਦੀ ਇਹਨਾਂ ਨੂੰ ਹਾਂਜੀ ਕਿਉਂ ਠੰਡ ਬਹੁਤ ਜ਼ਿਆਦਾ ਹੈ ਗੁੜ ਦੇਈਦਾ ਜੀ। ਗੁੜ ਛੋੜ ਦਿੰਦੀ ਹੈ ਠੀਕ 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 ਉਹ ਪਿੱਛੇ ਉਹ ਅੱਛਾ ਉਹ ਪਿੱਛੇ ਗਾਂ ਦਾ ਬੱਚਾ ਹੈ? ਉਹ ਗਾਂ ਦਾ ਬੱਚਾ। ਠੀਕ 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 ਇਹ ਟੈਂਕੀ ਪਾਣੀ ਰੱਖੀ ਤੂੰ ਇੱਥੇ ਠੀਕ ਅੱਛਾ ਇਹ ਅੰਦਰ ਜੀ ਤੁਹਾਡਾ ਐਸੇ ਡੰਗਰ ਆਦੂ ਬਣ ਜੀ ਜੀ ਇਹ ਥੱਲੇ ਇਹ ਕੀ ਪਾਇਆ ਥਾ ਇਹ ਸੁੱਕ ਥੱਲੇ ਜੀ ਸੁੱਕ ਪਾਈ ਇਹਨਾਂ ਵਾਸਤੇ ਰਮਾਨ ਕਰਨ ਵਾਸਤੇ। ਹਾਂ ਇਹ ਜੀ ਵੇਖੋ ਅੰਦਰ ਇਹ ਲੁਕਮਾਨ ਸਾਹਿਬ ਦਾ ਜਿੱਥੇ ਰਾਤ ਨੂੰ ਡੰਗਰ ਨੂੰ ਬਿਠਾਉਂਦੇ ਨੇ ਇਹਨੂੰ ਕਹਿੰਦੇ ਨੇ ਇਹ ਵੇਖੋ ਪੱਕੀ ਖੁੱਲੀ ਚੋਂ ਪਹਿਲੇ ਨਾ ਹੀ ਬਾਤ ਹੈ ਤੇ ਐਵੇਂ ਦੇ ਬਤਲੇ ਐਵੇਂ ਇਹ ਖੁੱਲੀ ਹੈ ਤੇ ਉਹਨੇ ਰਾਤ ਵਾਸਤੇ ਜਦ ਖਾਣਾ ਉਹਨਾਂ ਨੂੰ ਚਾਰਾ ਮਾਸ਼ੇ ਪਹਿਲੇ ਰੇਂਜ ਕਰਤਾ ਹੈ ਇੰਤਜ਼ਾਮ करता है
ਤੇ ਇਹ ਥੱਲੇ ਵੇਖੋ ਜੀ, ਇਹ ਥੱਲੇ ਟੋਕਾ ਲੱਗਾ ਹੋਇਆ ਹੈ, ਬਿਜਲੀ ਨਾਲ ਟੋਕਾ ਜਿਹਾ ਚੱਲਦਾ ਹੈ। ਇਹ ਥੱਲੇ ਇਹਨੂੰ ਕਹਿੰਦੇ ਪੁਹਾੜਾ, ਇਹਨੂੰ ਪੰਜਾਬੀ ਜ਼ਬਾਨ ਵਿੱਚ ਕਹਿੰਦੇ ਨੇ ਯਾਦ ਹੀ ਪੁਹਾੜਾ ਜੀ। ਜਿਵੇਂ ਸਾਹਮਣੇ ਕੁਤਰੀ ਪਰਾਲੀ ਪਈ ਹੈ, ਜੇ ਸੰਬਦਾ ਲਿਆਉਂਦੇ ਨਾ ਕੁਤਰ ਕੇ ਉੱਥੋਂ ਉਹ ਮਿਕਸ ਕਰਕੇ ਤੇ ਡੰਗਰਾਂ ਨੂੰ ਪਾਉਂਦੇ ਨੇ ਚਾਰਾ ਚੂਰਾ, ਤੇ ਨਾਲ ਉਸ ਤੋਂ ਇਲਾਵਾ ਕਿਤਾਬ ਉਹਦਾ ਪਾਉਂਦੇ ਨੇ। ਦੁੱਧ ਵੇਖੋ ਜੀ ਮਾਸ਼ਾਅੱਲਾ, ਦੁੱਧ ਇਹ ਵੇਖੋ ਜੀ, ਦੁੱਧ ਇਹ ਦੁੱਧ ਵੇਖੋ ਜੀ, ਬਿੱਟ ਦਾ ਹਾਂ ਦੁੱਧ ਬਾਈ, ਵਾਹ ਇਹ ਵੇਖੋ ਜੀ ਅਸੀਂ ਦੁੱਧ ਜਿਹਾ ਹੈ ਇਹ ਜਿਹਾ ਕਿ ਨਾ ਸ਼ਹਿਰਾਂ 'ਚ ਨਾ ਮੁਮਕਨ ਕਿਸੇ ਆਪਣੇ ਕਾਜ ਦੇ ਇੱਥੇ ਹੀ ਹੈ। ਜੇ ਕਿਸੇ ਦੇਣਾ ਉਹਨੇ ਪਾਣੀ ਪਾਣਾ ਹੈ, ਲੇਕਿਨ ਅਸਰ ਘਰ ਜਾਂਦੇ ਅਸਰ ਦੁੱਧ ਦੀ। ਹਾਂਜੀ ਹਾਂ ਬਾਈ ਦੋਸਤਾਂ ਨੂੰ ਵਿਖਾਈ ਹੈ ਵੀਡੀਓ ਜਿਹੜੀ ਆ ਪੁਆੜਾ ਸਭ ਕੁਝ ਦਿਖਾਇਆ ਹੈ। ਤੇ ਅਗਰ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੈ ਇਹਨੂੰ ਸਬਸਕ੍ਰਾਈਬ ਕਰ ਦੇਣ ਤੇ ਨਾਲ ਕਮੈਂਟ ਵੀ ਆਪਣੇ ਦੇਣ, ਨਾਲ ਲਾਈਕ ਜ਼ਰੂਰ ਕਰਨ, ਬੜੀ ਮਿਹਰਬਾਨੀ ਹੋਏਗੀ।